ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਹਰਪ੍ਰੀਤ ਸਿੰਘ ਧੰਜਲ। ਅੱਜ ਫੇਰ ਤੁਹਾਡੇ ਨਾਲ ਅਸੀਂ ਰੂਬਰੂ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਸੀਂ ਪਹਿਲਾਂ ਸਾਡੇ ਚੈਨਲ ਨੂੰ ਤੇ ਸਾਡੀ ਵੀਡੀਓ ਨੂੰ ਯਾਨੀ ਕਿ ਬਾਪੂ ਜੀ ਦੀ ਵੀਡੀਓ ਨੂੰ, ਜਿਹੜਾ ਬਾਪੂ ਜੀ ਪਹਿਲਾਂ ਹਿੰਦੁਸਤਾਨ ਟਰੈਕਟਰ ਬਾਰੇ ਗੱਲਬਾਤ ਹੋਈ ਸੀ, ਉਹਨੂੰ ਬਹੁਤ ਪਿਆਰ ਦਿੱਤਾ। ਤਾਂ ਅੱਜ ਅਸੀਂ ਤੁਹਾਡੇ ਨਾਲ ਨਵੀਂ ਵੀਡੀਓ ਦੇ ਨਾਲ ਰੂਬਰੂ ਹੋਏ ਹਾਂ। ਤੇ ਸਾਡੇ ਚੈਨਲ ਨੂੰ ਜੇ ਚੰਗਾ ਲੱਗਿਆ ਤੁਹਾਨੂੰ ਵੀਡੀਓ ਸਾਡਾ ਤਾਂ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦਾ ਬਟਨ ਦਬਾਇਓ ਜ਼ਰੂਰ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਪੂ ਜੀ, ਤੁਹਾਡੀ ਅਸੀਂ ਪਹਿਲਾਂ ਇੱਕ ਵੀਡੀਓ ਤਿਆਰ ਕੀਤੀ ਸੀਗੀ ਅੱਛਾ ਜੀ। ਤੇ ਤੁਹਾਡੇ ਹਿੰਦੁਸਤਾਨ ਟਰੈਕਟਰ ਦੀ ਬਣਾਈ ਸੀ। ਠੀਕ ਹੈ ਬੜੇ ਜੀ। ਸ਼ੌਂਕ ਨਾਲ ਜਿਹੜਾ ਤੁਸੀਂ ਨਵਾਂ ਤਿਆਰ ਕੀਤਾ ਸੀ, ਲਿਆਂਦਾ ਸੀਗਾ, ਲਿਆਂਦਾ ਸੀ, ਹਾਂਜੀ ਲੈ ਕੇ ਆਂਦਾ ਸੀਗਾ। ਹਾਂਜੀ। ਤੇ ਬੜੀ ਉਹ ਵੀਡੀਓ ਨੂੰ ਬੜਾ ਪਿਆਰ ਮਿਲਿਆ ਵਾਹ ਤੇ ਜੀ ਵਾਹ। ਬਹੁਤ ਵਧੀਆ ਸਾਨੂੰ ਪਿਆਰ ਮਿਲਿਆ। ਉਹਦੇ ਲਈ ਤੁਹਾਨੂੰ ਅਸੀਂ ਵਧਾਈਆਂ ਦਿੰਦੇ ਆ ਤੁਹਾਨੂੰ। ਚਲੋ ਤੁਹਾਨੂੰ ਵੀ ਵਧਾਵੇ ਪ੍ਰਮਾਤਮਾ। ਹਾਂਜੀ। ਤੇ ਅੱਜ ਤੁਹਾਡੇ ਨਾਲ ਅਸੀਂ ਤੁਹਾਡੇ ਇੱਕ ਨਵੇਂ ਟਰੈਕਟਰ ਬਾਰੇ, ਜਿਹੜਾ ਤੁਸੀਂ ਟਰੈਕਟਰ ਤਿਆਰ ਕੀਤਾ ਹੋਇਆ ਹੈਗਾ, ਠੀਕ ਹੈ, ਠੀਕ ਹੈ। ਮੈਸੀ ਫਰਗਿਊਸਨ ਬਾਰੇ ਅਸੀਂ ਗੱਲਬਾਤ ਕਰਨ ਆਏ ਆ ਤੁਹਾਡੇ ਹਾਂਜੀ ਨਾਲ। ਹਾਂਜੀ ਵੀ ਹਾਂਜੀ। ਤੁਸੀਂ ਕਿਵੇਂ ਇਹਨੂੰ ਤਿਆਰ ਕਰਵਾਇਆ ਸੀ, ਕਦੋਂ ਦਾ ਇਹ ਮਾਡਲ ਸੀਗਾ? ਠੀਕ ਹੈ, ਠੀਕ ਹੈ। ਤੇ ਇਹ ਬਾਪੂ ਜੀ ਜਿਹੜਾ ਤੁਸੀਂ ਟਰੈਕਟਰ ਸੀਗਾ ਇਹ ਲੈ ਕੇ ਆਂਦਾ ਸੀਗਾ, ਇਹ ਕਿੱਥੋਂ ਲੈ ਕੇ ਆਂਦਾ ਜੀ ਤੁਸੀਂ ਬਾਪੂ ਜੀ? ਇਹ ਲੈ ਕੇ ਆਂਦਾ ਸੀ ਜੀ ਅਸੀਂ ਇਧਰੋਂ ਸ਼ੇਰਪੁਰ ਦੇ। ਅੱਛਾ, ਸ਼ੇਰਪੁਰ ਬੰਨਿਓ ਲੈ ਕੇ ਆਂਦਾ। ਠੀਕ ਹਾਂ, ਹੈ। ਨਹੀਂ ਅਹਿਮਦਗੜ੍ਹ ਮੰਡੀ ਦੇ ਕੋਲੇ ਪਿੰਡ ਆ ਉਹ ਖੋਜੋਵਾਲ, ਅੱਛਾ, ਖੋਜੋਵਾਲ। ਉੱਥੋਂ ਲੈ ਆ ਇਹ। ਠੀਕ ਹੈ ਜੀ। ਸੰਗਰੂਰ ਦੇ ਬੰਦੇ ਨੇ ਲਿਆ ਸੀ, ਉਹਨਾਂ ਕੋਲੇ ਗਿਆ ਸੀ। ਅੱਛਾ ਜੀ। ਪੰਜਾਬ ਦਾ ਹੀ ਨੰਬਰ ਹੈ। ਠੀਕ ਹੈ, ਠੀਕ ਹੈ। ਕੀ ਮਾਡਲ ਆ ਬਾਪੂ ਜੀ ਇਹ ਇਹ ਟਰੈਕਟਰ? ਮਾਡਲ ਜੀ 92 ਮਾਡਲ। ਅੱਛਾ, ਠੀਕ ਆ ਬਾਪੂ ਜੀ। ਠੀਕ ਆ, 92 ਮਾਡਲ ਆ। ਕਿੰਨੇ ਗੇਅਰ ਆ ਦੀ, ਕੀ ਹੈਗੇ? ਗੇਅਰ ਇਹਦੇ ਜੀ 4 ਹੈ। ਅੱਛਾ, ਠੀਕ ਹੈ, ਠੀਕ ਆ ਬਾਪੂ ਜੀ। 4 ਗੇਅਰ ਹੈ ਇਹਦੇ। ਹਾਂਜੀ ਹਾਂਜੀ। ਤੇ ਦੂਜਾ ਚੌਥਾ ਬੈਕ ਹੈ। ਅੱਛਾ ਅੱਛਾ। 3 ਹੀ ਹੈ। ਅੱਛਾ, 3 ਗੇਅਰ ਨੇ। ਹਾਂ ਹਾਂ। ਠੀਕ ਹੈ ਜੀ। ਇੱਕ ਪਾਵਰ ਕੀ ਆ ਬਾਪੂ ਜੀ ਇਹਦੀ? ਪਾਵਰ ਇਹਦੀ ਹੈਗੀ 35 ਹਾਰਸ ਪਾਵਰ ਆ। ਅੱਛਾ 10-35 ਹੈ। ਅੱਛਾ, 10-35 ਆ। ਠੀਕ ਹਾਂ ਆ। ਹਾਂ ਹਾਂ। ਤੇ 10-35 ਇਹ ਟਰੈਕਟਰ ਆ। 3 ਬਾਪੂ ਜੀ ਇਹਦੇ ਕਹਿੰਦੇ ਆ ਗੇਅਰ ਆ ਗਏ ਅੱਗੇ ਨੂੰ, ਤੇ ਪਿਛਲਾ ਗੇਅਰ ਆ ਇੱਕ, ਜਿਹੜਾ ਬੈਕ ਗੇਅਰ ਆ ਇੱਕ ਆਗਾ, ਯਾਨੀ ਕਿ 4 ਗੇਅਰ ਆ, ਤੇ 3 ਸਿਲੰਡਰ ਇਹ ਟਰੈਕਟਰ ਹੈਗਾ। ਮਾੜਾ ਤੁਸੀਂ ਇਹਨੂੰ ਦੇਖੋ ਮਾੜਾ ਜਿਹਾ। ਮੈਸੀ ਫਰਗਿਊਸਨ ਟਰੈਕਟਰ ਆ। ਇਹ ਰਸੀਅਨ ਟਰੈਕਟਰ ਸੀਗੇ ਜਿਹੜੇ ਮਦਰਾਸ ਦੇ ਵਿੱਚ ਇਹ ਉਤਰਦੇ ਸੀਗੇ, ਯਾਨੀ ਕਿ ਬੰਦਰਗਾਹ ਦੇ ਉੱਤੇ ਆਉਂਦੇ ਸੀਗੇ ਜੀ। ਰੂਸ ਦੇ ਬਣੇ। ਤੇ ਹਾਂਜੀ, ਤੇ ਇਹ ਯਾਨੀ ਕਿ ਛੋਟੇ ਟਰੈਕਟਰ ਨੇ ਜਿਹੜੇ ਇੱਕ ਬਾਗ ਬਗੀਚੇ ਲਈ ਆਪਾਂ ਇਹਨੂੰ ਵਰਤਿਆ ਜਾਂਦੇ ਸੀਗੇ ਟਰੈਕਟਰ। ਤੇ ਇਹ ਟਰੈਕਟਰ ਹੁਣ ਬਾਪੂ ਜੀ ਨੇ ਇਹਨੂੰ ਤਿਆਰ ਕਰਵਾਇਆ ਸੀ 92 ਦੇ ਵਿੱਚ ਲੈਤਾ ਸੀਗਾ ਬਾਪੂ ਜੀ ਤੁਸੀਂ, ਹਨਾ ਟਰੈਕਟਰ ਹਾਂਜੀ ਇਹ? ਹਾਂਜੀ ਹਾਂਜੀ। ਤੇ ਇਹ 92 ਦੇ ਵਿੱਚ ਟਰੈਕਟਰ ਲੈਤਾ ਸੀ, 1992 ਦੇ ਵਿੱਚ। ਤਾਂ ਬਾਪੂ ਜੀ ਨੇ ਹੁਣ ਇਹਨੂੰ ਤਿਆਰ ਕਰਵਾਇਆ ਸੀਗਾ ਉਦੋਂ, ਤੇ ਹੁਣ ਤਿਆਰ ਕਰਵਾਇਆ ਹੈਗਾ। ਉਦੋਂ ਤਾਂ ਨਵਾਂ ਹੁੰਦਾ ਸੀਗਾ ਤੇ ਹੁਣ ਤਿਆਰ ਕਰਵਾਇਆ ਹੈਗਾ। ਤੇ ਇਹ ਬਾਪੂ ਜੀ ਦੀ ਪਾਵਰ ਯਾਨੀ ਕਿ ਤੁਹਾਨੂੰ ਕੰਮ ਦੇਈ ਜਾਂਦਾ ਵਧੀਆ ਇਹ? ਬਹੁਤ ਕੰਮ ਦਿੰਦਾ। 11 ਹਾਲ ਪਾ ਕੇ ਬਹੁਤ ਹੀ ਵਧੀਆ। 11 ਨੇੜੇ ਜੇ ਮੁੜਦਾ, ਨੇੜੇ ਜੇ ਮੈਂ ਨਾ ਕੰਮ ਸਾਰੇ ਹੀ ਦਿੰਦਾ, ਬਹੁਤ ਕੰਮ ਦਿੰਦਾ। ਅੱਛਾ ਅੱਛਾ, ਠੀਕ ਆ। ਕੱਦੂ ਵਗੈਰਾ ਵੀ ਕਰ ਮੈਂ ਲੈਂਦਾ? ਨਾ ਕੋਈ ਡਿੱਕਾ ਨਹੀਂ ਕਿਤੇ ਕਰੀ ਆ। ਲਿਫਟ ਕੰਟਰੋਲ ਇਹਨੇ ਕਿਹੜਾ ਬਹਿਣਾ ਹੈ? ਅੱਛਾ, ਬੈਂਦਾ ਨਹੀਂ। ਇਹਨੇ ਤਾਂ ਚੱਕ ਦੇਣਾ ਉਦੋਂ ਹੀ, ਅੱਛਾ ਉਹਨਾਂ ਹੀ ਹਿਸਾਬ ਨਾਲ ਖਿੱਚਣਾ ਹੀ ਨਹੀਂ। ਅੱਛਾ ਅੱਛਾ, ਠੀਕ ਆ ਠੀਕ ਆ। ਇਹ ਤਾਂ ਜਿਹਦੀ ਕੰਟਰੋਲ ਨਾ ਹੋਵੇ ਫੇਰ ਨਹੀਂ ਕਿਸੇ ਕੰਮ, ਫਿਰ ਤਾਂ ਬਹਿ ਜਾਣ ਹਾਲ। ਫਿਰ ਇਹਦੀ ਬਹਿੰਦਾ। ਹਾਂ ਕੰਟਰੋਲ ਹੈ ਇਹਦੀ, ਨਾ ਖਰਾਬ ਹੋਈ ਹੈ ਅੱਛਾ ਨਾ ਗੇਅਰ ਖੁੱਲਿਆ। ਅੱਛਾ, ਜਿਵੇਂ ਬਾਪੂ ਇਹਦੀ ਲਿਫਟ ਜੀ ਹੁੰਦੀ ਆ, ਕਈਆਂ ਦੀ ਐ ਥੱਲੇ ਜਿਉਣ ਲੱਗ ਨਾ ਨਾ ਨਾ, ਇਹਦੀ ਨਹੀਂ ਆਉਂਦੀ। ਅੱਛਾ, ਇਹ ਤਾਂ ਇਹਦੀ ਜਿੱਥੇ ਟਲਤੀ ਉੱਥੇ ਹੀ ਹੈ। ਅੱਛਾ, ਉੱਥੇ ਹੀ ਕਰ ਜਾਂਦੇ। ਕੰਟਰੋਲ ਹੈ ਜਮਾ। ਠੀਕ ਆ ਠੀਕ ਆ, ਵਧੀਆ। ਯਾਨੀ ਕਿ ਝੋਨੇ ਦੀ ਭਰੀ ਲਾ ਲਓ, ਟਰਾਲੀ ਕਣਕ ਦੀ ਭਰੀ ਟਰਾਲੀ ਮੈਂ ਵਧੀਆ ਨਾ ਲਈ ਜੀ ਜਾਂਦਾ ਹੁਣ। ਸਾਰੇ ਕੰਮ ਕਰਦਾ, ਕੋਈ ਕੰਮ ਕਰੇ। ਖੇਤੀ ਦਾ ਛੋਟਾ ਜਿਹਾ ਟਰੈਕਟਰ ਹੈ। ਅੱਛਾ ਅੱਛਾ, ਬਾਹਲਾ ਹੀ ਕਣਕ ਵਧੀਆ। ਕੁਣਕ ਬੀਜ ਲੈਂਦੇ ਹੋ? ਮੈਂ ਨਾ ਕਣਕ ਤਾਂ ਤੋਰਾ ਮੁੱਲ ਹੀ ਤਾਰਾ ਕੋਈ ਕਿਵੇਂ ਨਹੀਂ। ਆ ਬਾਪੂ ਜੀ ਇਹ ਤਾਂ? ਤੋਰਾ ਇਹਦਾ ਬਹੁਤ ਹੈ। ਅੱਛਾ, ਤੋਰਾ ਬਹੁਤ ਆ। ਤੋਰਾ ਬਹੁਤ ਆ, ਪੈਰ ਤੇ ਹੀ ਲਾਈ ਆ ਮੋੜ ਕੇ। ਹੁਣ ਅਸੀਂ 11 ਪੂਰੀ ਆ ਸਾਡੇ, ਅੱਛਾ ਉਹ 13 ਦੇ 13 ਪਰ ਬਾਹਲੀ ਵੱਡੀ ਬਣਦੀ ਹੈ। 11 ਇਹਦੇ ਨਾਲ ਅਸੀਂ ਸਾਰੀ ਕਣਕ ਇਹਦੇ ਨਾਲ ਬੀਜੀ ਆ। ਅੱਛਾ, ਠੀਕ ਆ। 25 ਕਿੱਲੇ ਕਣਕ ਅਸੀਂ ਇਹਦੇ ਨਾਲ ਬੀਜੀ ਆ। 20-25 ਕਿੱਲੇ। ਹਾਂ, ਠੀਕ ਆ। ਬਹੁਤ ਹੀ ਵਧੀਆ ਬਜਾਈ। ਅੱਛਾ ਜੀ। ਮੈਂ ਨਾਨਤੀ ਕੋਈ ਨਹੀਂ। ਇਹ ਬਾਪੂ ਜੀ ਇਹ ਤਾਂ ਫਿਰ ਤੁਸੀਂ ਆਏ ਆ ਵੀ ਸ਼ੌਂਕ ਨਾਲ ਮਸ਼ੀਨਰੀ ਮੈਂ ਦਾ? ਸ਼ੌਂਕ ਨਾਲ ਰੱਖਿਆ ਇਹ ਤਾਂ ਭਾਈ। ਅੱਛਾ, ਠੀਕ। ਹਾਂ, ਇਹ ਤਾਂ ਨਵੇਂ ਨਹੀਂ ਆਉਂਦੇ ਬਾਪੂ ਜੀ? ਨਹੀਂ, ਤੁਸੀਂ ਨਵਾਂ ਵੀ ਨਹੀਂ ਲੈਂਦੇ ਨਹੀਂ, ਇਹ ਨਵੇਂ ਆਉਂਦੇ ਆ ਹੁਣ। ਹੁਣ ਆਉਂਦੇ ਨੇ ਇਹ? ਹੁਣ ਆਉਂਦੇ ਆ ਮੁਕਤਸਰ ਏਜੰਸੀ ਚ। ਅੱਛਾ, ਮੁਕਤਸਰ। 5.5 ਲੱਖ ਆ ਦੀ ਕੀਮਤ। 5.5 ਲੱਖ ਆ ਜੀ। ਹਾਂ, ਸਾਰੇ ਮੈਸੀ ਨੋਵਾ ਦੇ, ਕੋਈ ਮੈਸੀ ਲਓ। ਅੱਛਾ, ਤੇ ਇਹ ਬਾਪੂ ਜੀ ਤੁਸੀਂ ਰੰਗ ਕਿੱਥੋਂ ਕਰਵਾਇਆ ਸੀਗਾ ਇਹ? ਰੰਗ ਬਰਨਾਲੇ ਦੇ। ਅੱਛਾ, ਤੇ ਹੁਣ ਇਹਨੂੰ ਜਾਨੀ ਕਿ ਰੰਗ ਕਰਵਾਇਆ ਤੁਹਾਡਾ? ਰੰਗ ਕਰਵਾਏ ਨੂੰ ਤਾਂ ਮੈਨੂੰ ਲੱਗਦਾ ਸਾਲ ਹੋ ਗਿਆ ਹੋਣਾ। ਬਸ ਨਹੀਂ 6 ਮਹੀਨੇ ਹੋਏ। 6 ਮਹੀਨੇ ਹੋ ਹਾਂ। ਗਏ। ਠੀਕ ਆ ਠੀਕ ਆ, ਵਧੀਆ। ਤੁਹਾਨੂੰ ਇਹ ਜਾਨੀ ਕਿ ਹੁਣੇ ਕਰਾਇਆ, ਹੁਣੇ ਸਾਰਾ ਕੰਮ ਹੀ ਕਰਾਇਆ ਟੋਟਲ, ਮਤਲਬ ਜਿਹੜਾ ਕੋਈ ਕਰਨ ਵਾਲਾ ਮਾੜਾ ਮੋਟਾ ਹਿੱਸੇ ਦਾ ਜਾਂ ਕੋਈ ਹੋਰ ਹੈ। ਠੀਕ ਆ। ਤੁਸੀਂ ਆਪ ਵੀ ਬਾਪੂ ਜੀ ਖੇਤੀ ਕਰਦੇ ਹੋਵੋਗੇ ਨਾਲ? ਭਾਈ ਆਪ ਕਰਦੇ ਜਾਂ ਤੁਹਾਡੇ? ਟਰੈਕਟਰ ਆਪ ਚਲਾਉਣਾ ਮੈਂ ਸਾਰਾ ਦਿਨ। ਅੱਛਾ, ਆਪ ਚਲਾਉਣੇ ਹੋ? ਹਾਂ। ਇੱਕ ਤੁਹਾਡਾ ਹਿੰਦੁਸਤਾਨ ਸੀ? ਜਮਾ ਆਪ ਚਲਾਉਣਾ ਮੈਂ ਸਾਰਾ ਦਿਨ। ਅੱਛਾ, ਠੀਕ। ਕੋਈ ਨਹੀਂ, ਕੋਈ ਬਿਮਾਰੀ ਨਹੀਂ, ਮਾਲਕ ਦੀ ਕਿਰਪਾ ਹੈ। ਕਿਰਪਾ, ਠੀਕ ਆ। ਕੋਈ ਦੁੱਖ ਨਹੀਂ ਜਮਾ ਹੀ। ਅੱਛਾ ਕੋਈ ਟੈਸਟ ਨਹੀਂ ਕਰਾ ਕੇ ਵੇਖਿਆ ਅੱਜ ਤਾਈਂ। ਅੱਛਾ ਅੱਛਾ, ਠੀਕ ਆ ਬਾਪੂ। ਮਤਲਬ ਇੰਨੀ ਉਹਨੇ ਬਖਸ਼ਿਆ। ਬਰਕਤ ਆ, ਹਾਂ ਬਰਕਤ ਆ। ਪਰਮਾਤਮਾ ਦੀ ਉਹਦੇ ਕੁਦਰਤ ਦੇਣ ਵੱਲੋਂ। ਹੈ। ਹਾਂਜੀ, ਆਪਾਂ ਦੇਣ ਨਹੀਂ ਉਹਦਾ ਦੇ ਸਕਦੇ ਅੱਛਾ ਅੱਛਾ ਵੀ ਇੰਨਾ ਕੁਛ ਉਹਨੇ ਦੇਤਾ। ਜਦੋਂ ਤੰਦਰੁਸਤ ਆ ਬੰਦਾ ਕੁਝ ਵੀ ਕਮਾ ਲੇ, ਕੁਛ ਲੈ ਆਏ।
ਅੱਛਾ ਠੀਕ ਜਦੋਂ ਦੁਖੀ ਜਾਣਾ ਤਾਂ ਕਰੂ ਵੀ ਕੀ। ਹਾਂ ਕਰੂ ਵੀ ਕੀ। ਹਾਂ ਉਹੀ ਆ ਨਾ ਬਾਪੂ ਜੀ, ਅੱਜ ਕੱਲ ਤੁਸੀਂ ਆਪਾਂ ਦੇਖਦੇ ਆਂਗੇ ਖਾਦ ਖਰਾਕਾਂ ਮਾੜੀਆਂ ਹੋ ਗਈਆਂ ਨਾ, ਉਹਦਾ ਕਰਕੇ ਆਪਾਂ ਉਹ ਗੱਲਾਂ ਤੁਹਾਡੇ ਨਾਲ ਅਸੀਂ ਕਰਾਂਗੇ ਖਾਦ ਕੋਈ ਨਹੀਂ ਖੁਰਾਕ ਕੋਈ ਨਹੀਂ ਕਿਉਂਕਿ ਵੀਡੀਓ ਆਪਣੀ ਲੰਬੀ ਨਹੀਂ ਚਲੀ ਜਾਣੀ ਆ। ਨਹੀਂ ਕੋਈ ਨਹੀਂ ਕੋਈ ਹਾਂ, ਨਹੀਂ ਠੀਕ ਹੈ ਠੀਕ ਹੈ ਠੀਕ ਹੈ। ਉਹ ਚੀਜ਼ ਦੇ ਰੂਟਾਵੇਟਰ ਖਰੀਦਾ ਜੀ ਇਹ 6 ਫੁੱਟਾ ਅੱਛਾ ਬਹੁਤ ਹੀ ਵਧੀਆ ਖਰੀਦਾ ਅੱਛਾ ਜੀ, ਜਮਾ ਮੈਨੇ ਕੋਈ ਪਰਵਾਹ ਨਹੀਂ। ਅੱਛਾ ਠੀਕ ਹੈ ਠੀਕ ਹੈ। ਹਾਂ ਉਹ ਜਿਹੜਾ ਉਹ ਰੂਟਾਵੇਟਰ ਉਹਨੂੰ 10 ਫੁੱਟਾ ਚਾਹੀਦਾ ਹੈ। ਉਹ ਹਿੰਦੁਸਤਾਨ ਦੇ। ਹਾਂ ਉਹ ਹੁਣ ਸਾਡੇ 8 ਫੁੱਟਾ ਉਹ ਛੋਟਾ ਹੈ, ਅੱਛਾ ਠੀਕ ਹੁਣ ਬਦਲਾਂਗੇ ਅਸੀਂ ਉਹ। ਠੀਕ ਹੈ ਹੁਣ ਤੱਕ ਕੰਮ ਨਿਬੜ ਗਿਆ ਸੀ, ਇਹ 6 ਫੁੱਟ ਖਰੀਦਾ। ਅੱਛਾ ਠੀਕ 6 ਫੁੱਟ ਵਧੀਆ ਹਜੇ ਜਾਣੀ ਇਹਦੇ ਚ ਜਾਨ ਬਹੁਤ ਵਧੀਆ ਹੈਗੀ ਜੀ। ਮੈਂ ਨਾ ਤੂੰ ਛਾਡੀ ਦੇ ਗੱਲ 3 ਸਿਲੰਡਰ ਆ ਨਾ ਟਰੈਕਟਰ ਤਿੰਨ ਬਾਕੀ? ਤਿੰਨ ਤਿੰਨ ਦਾ ਮੁਕਾਬਲਾ ਕਰਦਾ ਚਾਹੇ ਅੱਛਾ ਇਹ ਤਾਂ ਪੂਰਾ ਮੁਕਾਬਲਾ ਕਰਦਾ ਜੀ, ਵੱਡੇ ਟਰੈਕਟਰ ਦਾ ਜਮਾ ਸਾਰੇ ਕੰਮ ਕਰਦਾ ਹੈ। ਠੀਕ ਹੈ। ਨਿੱਕੇ ਦਾ ਨਿੱਕਾ, ਅੱਛਾ ਅੱਛਾ ਨੇੜੇ ਮੁੜਿਆ ਉਹਨਾਂ ਨਾਲ ਹੀ ਤੇਲ ਦਾ ਘੱਟ ਖਰਚਾ। ਅੱਛਾ ਨਿੱਕੇ ਦਾ ਨਿੱਕਾ, ਤਿੱਖੇ ਦਾ ਹਾਂ ਤਿੱਖਾ ਹੈ ਜੀ। ਤਿੱਖੇ ਦਾ ਤਿੱਖਾ ਤੇ ਤੇਲ ਵੀ ਘੱਟ, ਡੀਜ਼ਲ ਘੱਟ ਖਾਣਾ। ਅੱਛਾ ਐਵਰੇਜ ਕੀ ਦੇ ਦਿੰਦਾ ਹੈ ਬਾਬਾ? ਬਹੁਤ ਹੀ ਘੱਟ ਹੈ ਜੀ, ਇਹ ਤਾਂ ਲੋਹੇ ਤੇ ਲੋਹਾ ਵੱਜੀ ਜਾਂਦਾ, ਝਿੜਕ ਝਿੜਕ ਕਰੀ ਜਾਂਦਾ, ਤੇਲ ਤਾਂ ਖਾਂਦਾ ਹੀ ਨਹੀਂ। ਅੱਛਾ ਤੇਲ ਦਾ ਖਾਂਦੇ ਨਹੀਂ। ਤੇਲ ਨਹੀਂ ਖਾਂਦਾ ਇਹ ਬਸ, ਠੀਕ ਹੈ ਇਹ ਤਾਂ ਬਹੁਤ ਕੰਮ ਕਰਦਾ ਜੀ। ਅੱਛਾ ਚਲੋ ਵਧੀਆ ਗੱਲ ਆ ਬਾਪੂ ਜੀ, ਤੁਸੀਂ ਮਸ਼ੀਨਰੀ ਨੂੰ ਸਾਂਭ ਕੇ ਰੱਖਦੇ ਹੋ। ਹਾਂ ਜੀ ਹਾਂ। ਤੇ ਬਾਪੂ ਜੀ ਇੱਕ ਖਾਸੀਅਤ ਆ ਬਾਪੂ ਜੀ ਦੀ, ਸ਼ਖਸੀਅਤ ਚੰਗੀ ਆ, ਸਿਹਤ ਚੰਗੀ ਆ। ਅਸੀਂ ਕਾਮਨਾ ਕਰਦੇ ਆ, ਦੁਆਵਾਂ ਕਰਦੇ ਆ ਬਾਪੂ ਦੀ ਸਿਹਤ ਤੇ ਇਦਾਂ ਹੀ ਖੁਸ਼ੀ ਬਾਪੂ ਦੇ ਚਿਹਰੇ ਤੇ ਝਲਕਦੀ ਰਵੇ। ਤੇ ਬਾਪੂ ਨਾਲ ਆਪਾਂ ਦੂਸਰੀ ਵੀਡੀਓ ਕਰ ਰਹੇ ਆਂਗੇ ਅਸੀਂ। ਤੇ ਬਾਪੂ ਜੀ ਦੱਸਦੇ ਨੇ ਵੀ ਆਪਣੇ ਕੋਲੇ ਟਰੈਕਟਰ ਇੱਕ ਹਿੰਦੁਸਤਾਨ ਆ, ਜਿਹੜਾ ਪੁਰਾਣਾ ਟਰੈਕਟਰ ਹੁੰਦਾ ਸੀ, ਉਹ ਪੁਰਾਣਾ ਹੁੰਦਾ ਸੀਗਾ, ਮੋਡੀਫਾਈ ਨਹੀਂ ਕਰਾਇਆ ਸੀਗਾ। ਹੁਣ ਨਵੇਂ ਟਰੈਕਟਰ ਆਉਣ ਲੱਗੇ ਸੀ ਹਿੰਦੁਸਤਾਨ, ਤੇ ਉਹ ਲੈ ਕੇ ਆਂਦਾ ਜੀ ਬਾਪੂ ਜੀ ਨੇ ਮੁਕਤਸਰ ਮੰਡੀ ਦੇ ਉੱਤੋਂ, ਏਜੰਸੀ ਦੇ ਵਿੱਚੋਂ ਲਿਆਂਦਾ ਸੀਗਾ। ਤੇ ਇਹ ਟਰੈਕਟਰ ਆ ਜਿਹੜਾ, ਇਹ ਪੁਰਾਣਾ 92 ਮਾਡਲ ਟਰੈਕਟਰ ਆ, 3 ਗੈਰਾਂ ਵਾਲਾ, ਤੇ ਵਧੀਆ ਇਹਦਾ ਤੋਰਾ ਵਧੀਆ, ਯਾਨੀ ਕਿ ਖਿਚਾਈ ਕਰਦਾਗਾ, ਤੇ ਘੱਟ ਤੇਲ ਦੀ ਖਪਤ ਹੈ ਇਹਦੀ, ਤੇ ਵਧੀਆ ਕੰਮ ਦਿੰਦਾ ਇਹਨਾਂ ਨੂੰ। ਬਾਪੂ ਜੀ ਦੱਸ ਰਿਹਾ ਕਰਵਾਉਣ ਲਈ ਧੰਨਵਾਦ, ਥੈਂਕ ਯੂ। ਸਟਾਰਟ ਤੇ ਹੁਣ ਬਾਪੂ ਜੀ ਤੁਸੀਂ ਇਹਨੂੰ ਨਾ ਟਰੈਕਟਰ ਨੂੰ ਇੱਕ ਵਾਰ ਸਾਨੂੰ ਚਲਾ ਕੇ ਦਿਖਾਓ ਤੇ ਬੈਗ ਲਾ ਕੇ ਵਿਖਾ ਦਿੰਦੇ ਆ। ਹਾਂ ਜੀ, ਹਾਂ। ਠੀਕ ਹੈ। ਠੀਕ ਹੈ ਜੀ, ਹੁਣ ਸਾਨੂੰ ਬਾਪੂ ਜੀ ਝਲਕਦੀ ਰਵੇ। ਤੁਸੀਂ ਸਾਡੇ ਨਾਲ ਵੀਡੀਓ ਦੇ ਵਿੱਚ ਆਏ ਹੋ ਤੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾਗਾ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ਾਬਾਸ਼ ਜੀ ਸ਼ਾਬਾਸ਼, ਠੀਕ। ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜਿਹੜੀ ਨੀ ਤੋਂ ਚੱਲ ਕੇ ਆਏ, ਹਾਂਜੀ। ਖੇਚਲ ਕਰੀ ਤੁਸੀਂ। ਅੱਛਾ ਠੀਕ ਹੈ ਜੀ। ਤੁਸੀਂ ਪਹਿਲਾਂ ਵਾਲੀ ਬਾਪੂ ਜੀ ਵੀਡੀਓ ਦੇਖ ਲਈ ਜੀ ਆਪਣੀ ਵੀ? ਹਾਂ ਬਹੁਤ ਹਾਂ ਵਧੀਆ। ਬਹੁਤ ਵਧੀਆ ਵੇਖ ਲਈ, ਅੱਛਾ ਵੇਖ ਲਈ। ਠੀਕ ਆ, ਬਹੁਤ ਵਧੀਆ। YouTube ਨੇ ਵੀ ਬਹੁਤ ਵਧੀਆ ਐਪਰੀਸ਼ੀਏਟ ਕੀਤੀ ਹੈ ਨਹੀਂ, ਵੀਡੀਓ, ਬਹੁਤ ਠੀਕ ਹੈ। ਚੰਗੀ ਵੀਡੀਓ ਸੀ, ਵਧੀਆ, ਚੰਗੀ ਤੁਹਾਡੀ ਦੇਖ ਲੱਗੀ, ਚੰਗੀ ਵੀਡੀਓ ਲੱਗੀ। ਹਾਂ, ਲੋਕਾਂ ਨੇ ਹਾਂ। ਵਧੀਆ ਕਮੈਂਟ ਦਿੱਤੇ, ਸਾਨੂੰ ਚੰਗੇ ਕਮੈਂਟ ਦਿੱਤੇ ਆ ਵੀ ਬਾਪੂ ਦੀ, ਠੀਕ ਹੈ ਨਾ, ਜਿਹੜੇ ਕਿੰਨੀ ਉਹਨਾਂ ਨੂੰ ਕੇਅਰ ਕਰਦੇ ਆ, ਉਹ ਮਸ਼ੀਨਰੀ ਦੀ ਕਿੰਨੀ ਸੰਭਾਲ ਕਰਦੇ ਆ। ਤੇ ਅਸੀਂ ਸਾਰਿਆਂ ਨੂੰ ਕਾਮਨਾ ਕਰਦੇ ਆ ਵੀ ਆਪਣੀ ਮਸ਼ੀਨਰੀ ਦੀ ਖੇਤੀਬਾੜੀ ਸ਼ੌਂਕ ਨਾਲ ਕਰੋ। ਤੁਸੀਂ ਕਦੇ ਵੀ ਘਾਟੇ ਦੇ ਵਿੱਚ ਨਹੀਂ ਜਾਵੋਗੇ। ਨਸ਼ਿਆਂ ਤੋਂ ਸਹੀ। ਪਰਹੇਜ਼ ਕਰੋ, ਸਹੀ ਗੱਲ। ਤੇ ਨਸ਼ਿਆਂ ਤੋਂ ਪਰਹੇਜ਼ ਕਰੋ, ਮਿਹਨਤ ਜ਼ਿਆਦਾ ਕਰੋ। ਕਹਿੰਦੇ ਹੁੰਦੇ ਆ ਬਾਪੂ ਜੀ, ਕੀ ਕਹਿੰਦੇ ਆ, ਦੱਬ ਕੇ, ਹਾਂ ਬਾਹਰ ਤੇ ਰੱਜ ਕੇ ਖਾ। ਹਾਂ ਦੱਬ ਕੇ ਵਾਹ ਹਾਂ। ਤੇ ਰੱਜ ਕੇ ਖਾ ਵਾਲੀਆਂ ਆਪਾਂ ਗੱਲਾਂ ਜੇ ਅਪਣਾ ਲਾਂਗੇ ਨਾ, ਤਾਂ ਬਾਪੂ ਜੀ ਆਪਾਂ ਠੀਕ ਰਵਾਂਗੇ। ਠੀਕ ਆ, ਜਮਾਂ, ਜਮਾਂ ਜੀ, ਕਰਜ਼ਾਈ ਨਹੀਂ ਜਮਾਂ। ਹੋਵਾਂਗੇ, ਨਾ, ਨਾ। ਘੱਟ ਜਾਣੀ ਕਿ ਆਪਾਂ ਖਰਚੇ ਕਰੀਏ, ਹਨਾ ਜੀ, ਹਾਂ ਜੀ ਹਾਂ। ਤੇ ਮਿਹਨਤ ਆਪਾਂ ਜ਼ਿਆਦਾ ਮਿਹਨਤ ਕਰੀਏ। ਚਲੋ ਕਰੋ ਠੀਕ ਆ, ਜੀ। ਮਿਲਦੇ ਆ ਅਗਲੀ ਵੀਡੀਓ ਲਈ। ਧੰਨਵਾਦ, ਤੁਸੀਂ ਬਹੁਤ ਬਹੁਤ ਪਿਆਰ ਦਿੱਤਾ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਥੈਂਕ ਯੂ ਜੀ। ਠੀਕ।